हर चीज वधा चढ़ा के बैलेंस थोड़ा साडी जिंदगी। अमरीका तो आया वीर इत्थे विच बैठा है, उन्हां दा उत्थे कह लो तुसी भी ट्रक स्टॉप बनिया, ते ट्रक स्टॉप दे काम करन वाले बच्चे नूं पुछिया किसी ने बाहरों आके भी ट्रक स्टॉप जेड़ा ट्रक स्टॉप है इधर सुनो तुहाडा ही है, ते ट्रक स्टॉप ते काम करन वाला न्याणा की कहिंदा, कहिंदा मेरे मम्मी डैडी दा, मतलब ए मेरा दा। ते साडे वाले वो हसते सी भी साडे वाले, ते दूजे नूं भी नाल आ भी नाल लगदी भी अपनी हुई है, वह भी साडे वाले है, एवें ना गल ना बात बना बना के कोलों ही उत्थे ओह कहिंदे मम्मी डैडी दा इहनां ने मेहनत करके बनाया, मैं अपना बनाउणा इह इहनां दा, असीं अपना बनावांगे। 1500-1500 एकड़ जमीन बदामां दीआं खेतियां करन वाले बंदिआं दे बच्चे कहिंदे ऐ अपना खाओ पीओ दान कर दिओ भावें सारा ही, असीं अपनी जिंदगी च आप बनावांगे, सानूं निकम्मे ना बनाई मेरे बापू, मेरे नां ना करा दी किते, अपना कमावांगे अपना खावांगे, अपनियां लत्तां ते भार पैण दे, इह तेरा मेरा अपना होया मैं अपना बनाऊंगा। ते कमाल दी गल इह है बाहरले बंदे कई अपने बच्चों को प्रॉपर्टियां देंदे ही नहीं, कहिंदे आपे पैरों पर खड़े होवो, हुण न्याणे नूं जदों तेरे 50 किले देखदे अगला क्यों पढ़ू, अगला कहिंदा 50 किलियां दा ते ठेका ही 25 लख आ जांदा, साल दा बन गया 2 लख, महीने महीने दा 2 लख, ते मैनूं की लोड़ पई है, फिर निकम्मा हो जांदा न्याणा। कोई कोई हुंदा जिहड़ा इहनूं जिम्मेवारी समझ लवे, नहीं ते कित्थे अजकल आपां वेखदे आं प्यारिओ, साडे च होड़ लगी हुंदी है पैरां दे खड़े होण दे, जरा उडारी मारन दे ते दे, आ जिहड़ा घर बणाउणा ना कनेडा च कईआं न्याणिआं नूं खुल्ल देती कहिंदे उड जाओ पढ़ लै, कुड़ियां पढ़ गईआं मुंडे पढ़ गए, कईआं दे 4 कु साल पहलां कनेडा गए है, अज अगले अपने घर बना के बैठे आ, तेरे नालों वधिया तेरे नालों वधिया, मर जा खुल्ल ते दे, हो सकदा किते दी किते जावे, हाँ रिस्क जरूर है बिगड़ भी सकदा ते कमाल भी कर सकदा, रिस्क भी है। हुण जिहड़े बंदे कबूतर जे छड्ड दिंदे आ रिस्क ते हुंदा ही है, कई उड्डी जांदे आ ते कई लै भी आउंदे, कईआं नूं रिस्क ते लैणा ही पैंदा, वेखो ते सही तजर्बा करके कैद ते ना करो, जरा कु खोल के वेख, तां करके उहनां देशां दे विच इमानदारी सच्चाई खड़ना सिखाया जाता, सिख लैंदा बंदा। साढ़े विच इत्थे जे तुसीं वेखिओ सुणो, इत्थे एक गरीब नूं दूजा बंदा कुट रिहा, मुक्कियां मार रिहा हुंदा डांगा चक के, ते साढ़े वाले काम की करदे, पहला काम की करनगे फोन कढ़नगे वीडियो बनाउणगे, उहदे हक च नहीं खड़दे बोलदे नहीं, वड्डा बंदा छोटे बंदे नाल धक्का करदा उहदे नाल आवाज नहीं उठाउंदा अगला बोलदा नहीं, ते बाहरलिया देशों में तुसीं किसे बंदे नूं थप्पड़ मार के वेखिओ उहदी पुलिस नूं सद लैणगे, ऐ खड़ जाणगे निक्के निक्के न्याणे उहनां दे जम्मे, हाँ बई ऐ किवें हथ लाता तूं, हक च खड़दे ऐ मर गए सुन सुन के, बुढ़े हो गए असीं साहब जादे ऐ खड़े सी, सिख ऐ खड़दे हुंदे सी, गुरु गोबिंद सिंह ऐ खड़दे सी, सुन सुन सुनिया असीं, पर लागू साडी जिंदगी विच है। मेरा सवाल है ये उन्हां लोकां च इमानदारी कित्थों आई जिहड़े रब नूं नहीं मन्नदे, कोई साध संगां नहीं हुंदियां अपने वांगू, कोई मंदरां च डल्लियां नहीं वजदियां, कोई गुरद्वारे च बांगां है नहीं, गुरद्वारियां दे विच कोई जकारे नहीं छड्डे जा रहे, कोई मस्जिदां विच बांगां नहीं दित्तियां जा रहियां, कुछ भी नहीं, रब नूं ही नहीं मन्नदे, कोई धार्मिक स्थान है ही नहीं, पर सारे गुण जिहड़े चाहीदे आ जिहड़े तुहानूं दस रहे आ इह है उन्हां च, आ होवे आ होवे आ गुण होण आ गुण होण, गुण सारे हैगे आ, फिर कारण की आ उन्होंने कित्थों कित्थों सिख लै, साध संगत ते कीती नहीं, फिर साध संगत है की, जिहड़ा सवाल है साध संगत है की, इमानदारी है
ਜੇ ਜ਼ਿੰਦਗੀ ਦੇ ਵਿੱਚ ਦੋ ਨਾਲ ਰਿਸ਼ਤਾ ਬਣਿਆ ਤੇ ਦੋ ਨਾਲ ਹੈ ਸਾਰੀ ਦੁਨੀਆ ਨੂੰ ਪਤਾ, ਚਾਰ ਨਾਲ ਬਣਿਆ ਚਾਰ ਨਾਲ ਹੈ, ਸਾਡੇ ਇੱਥੇ ਚਾਲੀ ਚਾਲੀ ਨਾਲ ਬਣਾਈ ਫਿਰਦੇ ਆ ਕਹਿੰਦੇ ਇੱਕ ਨਾਲ ਹੈ, ਝੂਠੇ ਹੈ। ਜਾਣਦੇ ਨਹੀਂ ਆਪਣੇ ਯਾਰਾਂ ਬੇਲੀਆਂ ਨੂੰ, ਮਿੱਤਰਾਂ ਦੋਸਤਾਂ ਨੂੰ ਜਾਣਦੇ ਨਹੀਂ। ਮੂੰਹ ਚੌੜਾ ਕਰਕੇ ਨਾ ਐਂ ਜਦੋਂ ਮੇਰੇ ਨਾਲ ਕਈ ਬੰਦੇ ਗੱਲ ਕਰਨਗੇ, ਬਾਹਰਲੇ ਦੇਸ਼ਾਂ ਦੀ ਭਾਈ ਸਾਹਿਬ ਗੱਲ ਕਰਦੇ ਹੋ, ਬਾਹਰਲੇ ਦੇਸ਼ਾਂ ਦੇ ਵਿੱਚ ਤੇ ਫਿਰ ਇੱਦਾਂ ਵੀ ਹੈ, ਉਹਨਾਂ ਦੇ ਦੋ ਵਿਆਹ ਹੋਏ ਆ, ਤਿੰਨ ਹੋਏ ਆ। ਮੈਂ ਕਿਹਾ ਤੈਨੂੰ ਨਹੀਂ ਪਤਾ ਆਪਣੇ ਆਲੇ ਦੁਆਲੇ ਯਾਰਾਂ ਬੇਲੀਆਂ ਮਿੱਤਰਾਂ ਦਾ? ਜ਼ਿੰਦਗੀ ਵਿੱਚ ਤਿੰਨ ਤਿੰਨ ਥਾਂ ਤੇ, ਚਾਰ ਚਾਰ ਥਾਂ ਤੇ, ਇੱਕ ਟਾਈਮ ਤੇ ਚਾਰ ਚਾਰ ਨਾਲ ਗੱਲਾਂ ਕਰਦਾ ਤੇ ਦੱਸਦਾ ਇੱਕ ਨਾਲ ਹੈ, ਅਗਲੇ ਜੇ ਤਿੰਨ ਨਾਲ ਹੈ ਤੇ ਦੱਸਦੇ ਵੀ ਤਿੰਨ ਨਾਲ ਹੈ। ਝੂਠਦੇ ਨਹੀਂ, ਧੋਖਾ ਦੇ ਨਹੀਂ, ਖੁੱਲ ਕੇ ਕਹਿ ਦਿੰਦੇ ਆ ਮੈਂ ਤੇਰੇ ਨਾਲ ਨਹੀਂ ਰਹਿ ਸਕਦਾ, 10 ਸਾਲ ਹੋ ਗਏ ਸਾਡੀ ਨਹੀਂ ਬਣ ਸਕਦੀ, ਉਹ ਵੀ ਕਹਿੰਦੀ ਹੈ ਠੀਕ ਹੈ ਜੀ ਤੇਰੀ ਮਰਜ਼ੀ ਹੈ। ਸੱਚ ਹੈ ਪਰ ਸਾਡੇ ਵਾਲੇ ਸਾਈਆਂ ਕਿਤੇ ਵਧਾਈਆਂ ਕਿਤੇ, ਦਿਨੇ ਹੋਰ ਰਾਤ ਹੋਰ ਬੇਈਮਾਨੀ, ਇਹਨੂੰ ਕਹਿੰਦੇ ਕਮੀਨਗੀ, ਇਹਨੂੰ ਕਹਿੰਦੇ ਆ ਧੋਖਾ, ਇਹਨੂੰ ਗੁਰੂ ਸਾਹਿਬ ਕਹਿੰਦੇ ਦਿਲ ਹੋ ਮੁਹੱਬਤ ਜਿਨ ਸਹੀ ਦਿਲੋਂ। ਜਦੋਂ ਮਹਾਰਾਜ ਕਹਿੰਦੇ ਧੁਰ ਧੁਰ ਕੀ ਬਾਣੀ ਆਈ, ਉਹ ਮੇਰੇ ਅੰਦਰੋਂ ਐ ਗੱਲ, ਹਰ ਗੱਲ ਤੇਰੇ ਅੰਦਰੋਂ ਹੋਣੀ ਚਾਹੀਦੀ ਹੈ, ਸਿਰੇ ਤੋਂ ਦਿਲੋਂ। ਧੋਖਿਆਂ ਬੇਈਮਾਨੀਆਂ ਠੱਗੀਆਂ ਵਾਲਾ ਕੰਮ ਨਹੀਂ ਸੱਚ, ਸਾਡੇ ਕਲਚਰ ਨੇ ਸਾਨੂੰ ਇਦਾਂ ਦਾ ਬਣਾ ਦਿੱਤਾ, ਧੋਖਾ ਦੇਈਂ ਬੇਈਮਾਨੀ ਦੇਈਂ, ਦਿਖਾਈ ਵਖਾਵੀ ਹੋਰ ਕਰੀ ਹੋਰ, ਵਖਾਣਾ ਹੋਰ ਕਰਨਾ ਹੋਰ। ਕਿੰਨੇ ਰਿਸ਼ਤੇ ਦੱਬੇ ਗਏ, ਕਿੰਨਾ ਬੁਰਾ ਹਾਲ ਹੋ ਗਿਆ ਸਾਡੇ ਸਮਾਜ ਦਾ, ਲੁਕਾਉਂਦਿਆਂ ਨੇ ਲੁਕਾਉਂਦਿਆਂ ਨੇ ਲੁਕਾਉਂਦਿਆਂ ਨੇ ਜ਼ਿੰਦਗੀ ਗਾਲ ਲਈ। ਬੰਦਾ ਆਪਣੇ ਰਿਸ਼ਤੇ ਲੁਕਾਉਂਦਾ ਲੁਕਾਉਂਦਾ, ਤਰੱਕੀ ਉਹਨੇ ਕੀ ਕਰਨੀ ਹੈ ਯਾਰ, ਬੰਦੇ ਦਾ ਦਿਮਾਗ ਤੇ ਇੱਕੋ ਹੀ ਹੈ। ਜਿਹੜੇ ਫੈਕਟਰੀਆਂ ਕਿਵੇਂ ਲਾਉਣੀਆਂ, ਜਹਾਜ਼ ਕਿੱਦਾਂ ਬਣਾਉਣੇ ਆ, ਟਰੈਕਟਰ ਕਿੱਦਾਂ ਬਣਾਉਣੇ ਆ, ਮੋਬਾਈਲ ਕਿੱਦਾਂ ਕਾਢਾਂ ਕੱਢਣੀਆਂ, ਉਹ ਬੰਦੇ ਦਾ ਦਿਮਾਗ ਤੇ ਆਪਣੇ ਰਿਸ਼ਤੇ ਲੱਗਿਆ ਹੋਇਆ, ਉਹਦਾ ਜ਼ੋਰ ਤੇ ਸਾਰਾ ਚੋਰੀ ਜਿਹੜੀ ਕਰ ਰਿਹਾ ਉਹਦੇ ਤੇ ਲੱਗਿਆ ਹੋਇਆ ਬਚਾਉਣ ਦੇ। ਉਹਨੇ ਡਿਵੈਲਪਮੈਂਟ ਕੀ ਕਰਨੀ ਸੀ? ਮੈਂ ਫਿਰ ਦੁਬਾਰਾ ਕਹਿ ਰਿਹਾ ਗੱਲ ਸੁਣੋ, ਦਿਮਾਗ ਇੱਕੋ ਹੀ ਹੈ, ਜਿੰਨਾ ਜ਼ੋਰ ਲਾਉਣਾ ਸੀ ਕੁਝ ਨਵੀਆਂ ਕਾਢਾਂ ਕੱਢਣ ਤੇ, ਉਹ ਤੇ ਪੁਰਾਣੀਆਂ ਜਿਹੜੇ ਕਾਂਡ ਕਰੇ ਨੇ ਉਹਨਾਂ ਨੂੰ ਲੁਕਾਉਣ ਤੇ ਲੱਗ ਜਾਂਦਾ ਜ਼ੋਰ ਸਾਰਾ ਦਿਮਾਗ ਦਾ। ਦਿਮਾਗ ਤੇ ਇੱਕੋ ਹੀ ਹੈ, ਕਾਢਾਂ ਇਹਨੇ ਕੀ ਕਰਨੀਆਂ ਨੇ ਤੇ ਆਪਣੇ ਕਾਂਡ ਲੁਕਾਉਂਦਾ ਫਿਰਦਾ, ਪਰਦੇ ਪਾਉਣ ਤੇ ਜ਼ੋਰ ਲੱਗਦਾ, ਲੁਕੋ ਕਿਵੇਂ ਰੱਖਣਾ, ਪਰਦਾ ਕਿਵੇਂ ਰੱਖਣਾ, ਦੂਜੇ ਥਾਂ ਤੇ ਦੱਸਣਾ ਕਿੱਦਾਂ, ਆਹ ਸਮਾਜ ਹੈ ਸਾਡਾ, ਆ ਧੋਖੇ ਬੇਈਮਾਨੀਆਂ, ਉੱਤੋਂ ਹੋਰ ਵਿੱਚੋਂ ਹੋਰ। ਮੈਨੂੰ ਛੇਤੀ ਛੇਤੀ ਅੰਮ੍ਰਿਤ ਛਕਾ ਦਿਓ ਜੀ, ਸਾਡੇ ਕੋਲ ਆਇਆ ਇੱਕ, ਮੈਂ ਕਿਹਾ ਹੋਇਆ ਕੀ ਹੈ, ਮੈਂ ਤੇ ਤੈਨੂੰ ਇੰਨੇ ਚਿਰ ਦਾ ਕਹਿੰਦਾ ਵੀ ਅੰਮ੍ਰਿਤ ਛਕ ਲੈ। ਕਹਿੰਦਾ ਜੀ SGPC ਦੀ ਇਲੈਕਸ਼ਨ ਆ ਰਹੀ ਹੈ। ਮੈਂ ਕਿਹਾ ਫੇਰ? ਕਹਿੰਦਾ ਲੱਗਦਾ ਟਿਕਟ ਮਿਲੂ ਐਤਕੀ। ਮੈਂ ਕਿਹਾ ਫੇਰ? ਕਹਿੰਦੇ ਅੰਮ੍ਰਿਤਧਾਰੀਆਂ ਨੂੰ ਦੇਣਗੇ ਤਾਂ ਕਰਕੇ ਛਕਾਓ, ਲਸ਼ਾ ਕਲੋ ਅੰਮ੍ਰਿਤ, ਖੜੇ ਕਿੱਥੇ ਹੈ ਬੰਦੇ, ਸਿਖਾਇਆ ਕੀ ਜਾ ਰਿਹਾ? ਮੈਂ ਜਿੱਡਾ ਮਰਜ਼ੀ ਮਾੜਾ ਹੋਵਾਂ, ਆ ਮਾੜਾ ਜਿਹਾ ਤੂੰ ਮੇਰੇ ਗੱਲ ਕਹਿ ਦੇ, ਆ ਮੇਰਾ ਚੋਲਾ ਜਿਹਾ ਵੇਖੋ, ਕੰਮ ਜਿੰਨੇ ਮਰਜ਼ੀ ਮਾੜੇ ਕਰਾਂ, ਕਿਸੇ ਦੀ ਧੀ ਭੈਣ ਨੂੰ ਹੱਥ ਲਾ ਦਿੱਤਾ, ਕਿਸੇ ਨੂੰ ਛੇੜ ਦਿੱਤਾ ਤੇ ਉਹਦੇ ਭਰਾ ਨੇ ਫੜ ਕੇ ਇੱਥੋਂ ਗੁਲਾਮੇ ਤੋਂ ਇੱਥੇ ਫੜ ਕੇ ਚੋਲਾ ਪਾੜਤਾ ਨਾ, ਹਾਏ ਧਰਮ ਦੀ ਬੇਅਦਬੀ ਹੋ ਗਈ। ਐ ਨਹੀਂ ਵੇਖਣਾ ਵੀ ਚੋਲਾ ਪਾਇਆ ਕਿੰਨੇ ਸੀ, ਅਗਲੇ ਨੇ ਮੇਰਾ ਗਾਤਰਾ ਫੜ ਕੇ ਇੱਥੋਂ ਫੜ ਕੇ ਖਿੱਚ ਕੇ ਪਰੇ ਮਾਰਿਆ, ਜਿਹੜੀ ਚੀਜ਼ ਅਗਲੇ ਦੇ ਹੱਥ ਆਈ, ਗਾਤਰਾ ਹੱਥ ਆਇਆ, ਚੋਲਾ ਹੱਥ ਆਇਆ, ਆ ਗਾਲ ਵਾਲਾ ਹੱਥ ਆਇਆ, ਅਗਲੇ ਨੇ ਖਿੱਚ ਲਿਆ ਤੇ ਮੇਰੇ ਵਰਗਾ ਚੀਕਾਂ ਮਾਰ ਕੇ ਸਾਰੇ ਪੰਥ ਨੂੰ ਇਕੱਠਾ ਕਰ ਲੈਂਦਾ, ਓਏ ਮੇਰੇ ਤੁਕਾਰਾਂ ਦੀ ਬੇਅਦਬੀ, ਮੇਰਾ ਚੋਲਾ ਬਾਣਾ, ਤੈਨੂੰ ਬਾਣੇ ਦਾ ਨਹੀਂ ਪਤਾ ਬਾਣਾ ਹੈ ਕੀ ਸੀ, ਫਿਰ ਕਿਉਂ ਨਹੀਂ ਕਹਿੰਦਾ ਮੇਰੀ ਬੇਅਦਬੀ ਹੈ, ਧਰਮ ਦੀ ਬੇਅਦਬੀ ਹੋ ਗਈ। ਬੰਦਾ ਕਦੋਂ ਧਰਮ ਬਣ ਜਾਂਦਾ ਇਹ ਨਹੀਂ ਸਮਝ ਆਉਂਦੀ। ਅੱਜ ਇੱਕ ਬੰਦਾ ਬੰਦਾ ਸੀ, ਦੁਨੀਆ ਭਰ ਦੇ ਮਾੜੇ ਕੰਮ ਕਰਦਾ,
ਦੁਨੀਆ ਭਰ ਦੀਆਂ ਗਲਤੀਆਂ ਕਰਦਾ ਉਹ ਬੰਦਾ ਜਿੱਦਣ ਧਰਮੀ ਬਣ ਗਿਆ ਉਹ ਆਪਣੇ ਆਪ ਨੂੰ ਧਰਮ ਸਮਝਦਾ ਹੈ ਉਸ ਬੰਦੇ ਦੀ ਬੇਅਦਬੀ ਕਿਉਂ ਕਹੂਗਾ ਧਰਮ ਦੀ ਬੇਅਦਬੀ ਬੰਦਾ ਧਰਮ ਬਣ ਜਾਂਦਾ ਸਿੱਧਾ ਹੀ ਧਰਮ ਐ ਲੱਗਦਾ ਬੰਦਾ ਹੀ ਧਰਮ ਹੈ ਆ ਪਹਿਰਾਵਾ ਪਾ ਲਿਆ ਧਰਮ ਜਿਹਨੇ ਉਹ ਤਿਲਕ ਲਾ ਲਿਆ ਮੈਂ ਧਰਮ ਹੀ ਬਣ ਗਿਆ ਬਸ ਹੁਣ ਮੈਂ ਟੋਪੀ ਰੱਖ ਕੇ ਮੁਸਲਮਾਨਾਂ ਵਾਲੀ ਤੇ ਮੈਂ ਕੱਟਵੀਂ ਦਾੜੀ ਰੱਖ ਕੇ ਮੁੱਛਾਂ ਕੱਟ ਲਈਆਂ ਮੈਂ ਹੀ ਧਰਮ ਬਣ ਗਿਆ ਬਸ ਐ ਨਹੀਂ ਮੁੜ ਕੇ ਫਿਰ ਤੂੰ ਮੈਨੂੰ ਹੱਥ ਲਾਏਗਾ ਮੇਰੀ ਪੱਗ ਨੂੰ ਹੱਥ ਲਾਏਗਾ ਇਹ ਮੇਰੀ ਪੱਗ ਨਹੀਂ ਬਾਜਾਂ ਵਾਲੇ ਦੀ ਪੱਗ ਹੈ ਹੱਦ ਹੋ ਗਈ ਬੰਦੇ ਸਾਡੇ ਬੰਦੇ ਮਾਫ ਕਰਨਾ ਜੀ ਬਹੁਤ ਬੰਦੇ ਬਚਣ ਵਾਸਤੇ ਪੱਗਾਂ ਦੇ ਓਹਲੇ ਲੁਕ ਜਾਂਦੇ ਆ ਬਚਣ ਵਾਸਤੇ ਚੋਲਿਆਂ ਦੇ ਓਹਲੇ ਲੁਕ ਜਾਂਦੇ ਆ ਬਚਣ ਵਾਸਤੇ ਕਕਾਰਾਂ ਦੇ ਓਹਲੇ ਲੁਕ ਜਾਂਦੇ ਆ ਬਚਣ ਵਾਸਤੇ ਧਰਮ ਦੇ ਓਹਲੇ ਲੁਕ ਜਾਂਦੇ ਆ ਦੱਸੋ ਸੱਚ ਹੈ ਕਿ ਝੂਠ ਹੈ ਬੋਲੋ ਬਈ ਦੱਸੋ ਸੱਚ ਹੈ ਕਿ ਝੂਠ ਹੈ ਧਰਮ ਦੇ ਓਹਲੇ ਲੁਕਦੇ ਆ ਆੜ ਲੈਂਦੇ ਆ ਲੋਕ ਧਰਮ ਦੇ ਆਪਣੇ ਝੂਠ ਛੁਪਾਉਣ ਵਾਸਤੇ ਆਪਣੀਆਂ ਗਲਤੀਆਂ ਛੁਪਾਉਣ ਵਾਸਤੇ ਇੱਥੇ ਮੇਰੇ ਨਾਲ ਬੰਦੇ ਗੱਲਾਂ ਸੋਸ਼ਲ ਵੈਲਿਊਜ਼ ਕੀ ਨੇ ਜੀ ਸੋਸ਼ਲ ਵੈਲਿਊਜ਼ ਸਾਡੀ ਜਿਹੜੀਆਂ ਸਾਡਾ ਜਿਹੜਾ ਕਲਚਰ ਕਿੱਧਰ ਜਾਊ ਤੁਸੀਂ ਬਾਹਰ ਦੀ ਗੱਲ ਕਰਦੇ ਮੈਂ ਕਿਹੜੇ ਕਲਚਰ ਦੀਆਂ ਗੱਲਾਂ ਅੱਜ ਜੋ ਸਾਡਾ ਮਾਹੌਲ ਹੈ ਪਿੰਡਾਂ ਦਾ ਅੱਜ ਜੋ ਸਾਡਾ ਹਾਲ ਹੈ ਦੱਸਣਾ ਹੋਰ ਕਰਨਾ ਹੋਰ ਕਿਹੜੇ ਕਲਚਰ ਦੀਆਂ ਗੱਲਾਂ ਕਰਦਾ ਕਿਹੜੀ ਘਰ ਵਾਲੀ ਨਾਲ ਧੋਖਾ ਨਹੀਂ ਹੋ ਰਿਹਾ ਅੱਜ ਕਿਹੜੇ ਬੰਦੇ ਨਾਲ ਧੋਖਾ ਨਹੀਂ ਹੋ ਰਿਹਾ ਕਿਹੜੇ ਪੁੱਤ ਨਾਲ ਧੋਖਾ ਨਹੀਂ ਹੋ ਰਿਹਾ ਕਿਹੜੀ ਕਿਹੜੀਆਂ ਵੈਲਿਊਜ਼ ਰਹਿ ਗਈਆਂ ਦੇ ਰਹੀਆਂ ਕਿਹੜੀਆਂ ਗੱਲਾਂ ਰਹਿ ਗਈਆਂ ਉਹਦੇ ਨਾਲੋਂ ਚੰਗਾ ਸੀ ਬੰਦਾ ਸੱਚ ਤੇ ਬੋਲਦਾ ਵੀ ਹਾਂ ਮੈਂ ਗਲਤੀ ਕੀਤੀ ਹੈ ਮੰਨ ਤੇ ਲੈਂਦਾ ਕਹਿੰਦੇ ਈਸਾ ਜੀ ਨੂੰ ਲੱਗੇ ਨਾ ਜਦੋਂ ਜੀਸਸ ਨੂੰ ਏਦਾਂ ਜਦੋਂ ਟੰਗ ਲਿਆ ਨਾ ਕਹਿੰਦੇ ਲੈ ਬਈ ਖਾਤਮਾ ਲੱਗਾ ਹੋਣ ਪੱਥਰ ਲੱਗੋ ਪੱਥਰ ਮਾਰੋ ਤੇ ਉਹਨੇ ਇੱਕ ਆਵਾਜ਼ ਦਿੱਤੀ ਕਹਿੰਦਾ ਉਹ ਪੱਥਰ ਮੈਨੂੰ ਮਾਰਿਓ ਚੱਕੋ ਵੱਟਾ ਤੇ ਮਾਰੋ ਮੇਰੇ ਉਹ ਮਾਰਿਓ ਜਿਹਨੇ ਕਦੇ ਜ਼ਿੰਦਗੀ ਵਿੱਚ ਗੁਨਾਹ ਨਾ ਕੀਤਾ ਹੋਵੇ ਮਾਰੋ ਪੱਥਰ ਪਰ ਜਿਹਨੇ ਆਪਣੀ ਜ਼ਿੰਦਗੀ ਵਿੱਚ ਕਦੇ ਕੋਈ ਗੁਨਾਹ ਨਾ ਕੀਤਾ ਹੋਵੇ ਕੌਣ ਚੱਕੇ ਪੱਥਰ ਆਪਾਂ ਸੋਚ ਲਓ ਮਾਰੋ ਝਾਤੀ ਆਪਣੇ ਮਨਾਂ 'ਚ ਪਰ ਜਿੱਦਣ ਕੋਈ ਸਾਡੇ ਧੱਕੇ ਚੜ ਜਾਂਦਾ ਨਾ ਕੋਈ ਮੁੰਡਾ ਕੋਈ ਕੁੜੀ ਕੋਈ ਕੋਈ ਕਿਸੇ ਤਰ੍ਹਾਂ ਦਾ ਫਿਰ ਐ ਕੁੱਟਦੇ ਆ ਜਿਵੇਂ ਸਾਡੇ ਵਰਗਾ ਬੰਦਾ ਧਰਮ ਤੇ ਮੈਂ ਤੇ ਕਈ ਵਾਰੀ ਹੱਸਦਾ ਹੁੰਦਾ ਮੈਂ ਤੇ ਮੈਨੂੰ ਤੇ ਐਂ ਲੱਗਦਾ ਹੁੰਦਾ ਇਹ ਗੁੱਸਾ ਕੱਢਦਾ ਵੀ ਤੂੰ ਤੇ ਇੱਥੇ ਆ ਗਿਆ ਮੈਂ ਰਹਿ ਗਿਆ ਮੈਨੂੰ ਲੱਗਦਾ ਆਪਣੀ ਉਹ ਗੁੱਸਾ ਹੀ ਪੜਾਸ ਕੱਢਦਾ ਬੰਦਾ ਕੁੱਟ ਕੁੱਟ ਇੱਥੇ ਖੜੇ ਆ ਅਸੀਂ ਪਰ ਸਾਡੇ ਗੁਰੂ ਸਾਹਿਬ ਕਹਿੰਦੇ ਆ ਦਿਲ ਹੋ ਮੁਹੱਬਤ ਜਿਨ ਸਹੀ ਸੱਚਿਆ ਜਿਨ ਮਨ ਹੋਰ ਬੋਲਿਆ ਬੋਲਿਆ ਕਰੋ ਬਈ ਸਿੰਘੋ ਜਿਨ ਮਨ ਹੋਰ ਮੁਖ ਹੋਰ ਸੇ ਕਾਂਡੇ ਕੱਚਿਆ ਤਾਂ ਕਰਕੇ ਸਾਨੂੰ ਇਹਨਾਂ ਨੁਕਤਿਆਂ ਨੂੰ ਇਹਨਾਂ ਗੱਲਾਂ ਨੂੰ ਸਮਝਣਾ ਪੈਣਾ ਹੁਣ ਮੈਂ ਮੁੜ ਕੇ ਲਿਆਇਆ ਜੀ ਉੱਥੇ ਹੀ ਸਾਧ ਸੰਗਤ ਫਿਰ ਕੀ ਹੋਈ ਸਹੀ ਸੁੰਦਰ ਸੋਹਣੇ ਸਾਧ ਸੰਗ ਜਿਨ ਬਹਿਣੇ